ਕਿ ਜਦੋਂ ਦਿਲ ਹਸ਼ਰ ਦੇ ਸਵਾਲ ਹੋਣਗੇ, ਜਦੋਂ ਦਿਲ ਹਸ਼ਰ ਦੇ ਸਵਾਲ ਹੋਣਗੇ, ਜਦੋਂ ਦਿਲ ਹਸ਼ਰ ਦੇ ਸਵਾਲ ਹੋਣਗੇ, ਹਮੀ ਸਾਡੇ ਆਮਨਾ ਦੇ ਲਾਲ ਹੋਣਗੇ। ਉਜਵਾਲੋ ਜਦੋਂ ਦਿਲ ਹਸ਼ਰ ਦੇ ਸਵਾਲ ਹੋਣਗੇ, ਹਮੀ ਸਾਡੇ ਆਮਨਾ ਦੇ। ਮੁਖਤਸਰ ਕਰਾਂਗਾ ਮਾਜਦ ਭਾਈ, ਇੱਕ ਮਿੰਟ। ਉਲਮਾ ਕਰਾਮ ਬੈਠੇ ਕਹਿੰਦੇ ਨੇ ਕਿ ਸਭ ਤੋਂ ਪਹਿਲੇ ਹਜ਼ੂਰ ਦੀ ਸਵਾਰੀ ਜੰਨਤ 'ਚ ਜਾਣੀ। ਇਲਾਮਾ ਸਾਹਿਬ ਮੈਂ ਵੀ ਮੰਨਦਾ, ਲੇਕਿਨ ਰਹਿਮਤ ਆਲਮ ਕਹਿੰਦੇ ਨੇ ਕਿ ਮੇਰੀ ਸਵਾਰੀ ਨੂੰ ਹਾਲੇ ਰਹਿਣ ਦਿਓ, ਕੋਈ ਮੇਰਾ ਗੁਲਾਮ ਭੇਜੋ। ਹੁਣ ਗੁਲਾਮ ਅੰਦਰ ਜਾ ਰਿਹਾ ਜੰਨਤ ਦੇ ਤੱਕਣਾ ਦਾ ਰੌਕਾ ਹੋਣਾ। ਕਿ ਜੰਨਤਾਂ 'ਚ ਜਾਏਗੀ ਸਵਾਰੀ ਆਪਦੀ, ਜੰਨਤਾਂ 'ਚ ਜਾਏਗੀ ਸਵਾਰੀ ਆਪਦੀ, ਕਿਵੇਂ ਜਾਏਗੀ? ਅੱਗੇ ਅੱਗੇ ਹਜ਼ਰ ਤੇ ਬਿਲਾਲ ਹੋਣਗੇ, ਅੱਗੇ ਅੱਗੇ ਹਜ਼ਰ ਤੇ ਉਜਵਾਲੋ, ਅੱਗੇ ਅੱਗੇ ਹਜ਼ਰ ਤੇ ਹੋਣਗੇ, ਹਮੀ ਸਾਡੇ ਆਮਨਾ ਦੇ ਲਾਲ ਹੋਣਗੇ, ਅੱਗੇ ਅੱਗੇ ਹਜ਼ਰ ਤੇ ਬਿਲਾਲ ਹੋਣਗੇ, ਹਮੀ ਸਾਡੇ ਆਮਨਾ ਦੇ। ਅੱਲਾਹੁ ਅਕਬਰ। ਮੈਂ ਬਾਅਦ ਚ ਕਹਿਣਾ ਇੱਕ ਗੱਲ, ਮੈਂ ਲਿਖ ਕੇ ਦੇਣੀ ਐ, ਮੈਂ ਲਿਖ ਕੇ ਦਿੰਦਾ ਕੀ, ਕਿ ਜਿਹੜੇ ਸਦਾ ਪੜ੍ਹਦੇ ਦਰੂਦ ਨਬੀ ਦੇ, ਜਿਹੜੇ ਸਦਾ ਪੜ੍ਹਦੇ ਦਰੂਦ ਨਬੀ ਦੇ, ਉਹ ਜੰਨਤਾਂ ਚ ਮੁਸਤਫਾ ਦੇ ਨਾਲ ਹੋਣਗੇ, ਜੰਨਤਾਂ ਚ ਮੁਸਤਫਾ ਦੇ ਉਜਵਾਲੋ, ਜੰਨਤਾਂ ਚ ਮੁਸਤਫਾ ਦੇ ਹੋਣਗੇ, ਹਮੀ ਸਾਡੇ ਆਮਨਾ ਦੇ। ਅੱਛਾ, ਜੰਨਤਾਂ ਚ ਮੁਸਤਫਾ ਦੇ ਨਾਲ ਕਿਉਂ ਹੋਣਗੇ ਮਾਜਦ ਭਾਈ, ਕਿਉਂ ਹੋਣਗੇ? ਸੁਣੋ, ਕਿਉਂ ਹੋਣਗੇ? ਇਸ ਵਾਸਤੇ ਹੋਣਗੇ ਕਿ ਉੱਥੇ ਆਪੋ ਤਾਪ ਸਾਰਿਆਂ ਨੂੰ ਪਈ ਹੋਵੇਗੀ, ਆਪੋ ਤਾਪ ਸਾਰਿਆਂ ਨੂੰ ਪਈ ਹੋਵੇਗੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉੱਥੇ ਆਪੋ ਤਾਪ ਹੀ ਪਈ ਹੋਣੀ ਸਾਰਿਆਂ ਨੂੰ, ਲੇਕਿਨ ਹਜ਼ੂਰ ਨੂੰ ਇੱਕ ਪਈ ਹੋਣੀ, ਉਹਨਾਂ ਨੂੰ ਆਪੋ ਤਾਪ ਨਹੀਂ ਪੈਣੀ। ਹਜ਼ੂਰ ਨੂੰ ਆਪੋ ਤਾਪ ਨਹੀਂ ਪੈਣੀ, ਉਹਨਾਂ ਨੂੰ ਕੀ ਪਈ ਹੋਏਗੀ? ਸੁਣਨਾ, ਕਿ ਆਪੋ ਤਾਪ ਸਾਰਿਆਂ ਨੂੰ ਪਈ ਹੋਵੇਗੀ, ਮੁਸਤਫਾ ਨੂੰ ਸਾਡੇ ਹੀ ਖਿਆਲ ਹੋਣਗੇ, ਮੁਸਤਫਾ ਨੂੰ ਸਾਡੇ ਹੀ ਖਿਆਲ ਹੋਣਗੇ, ਮੁਸਤਫਾ ਨੂੰ ਸਾਡੇ ਹੀ ਉਜਵਾਲਾ, ਮੁਸਤਫਾ ਨੂੰ ਸਾਡੇ ਹੀ। ਫਿਰ ਉਸੇ ਪਾਸੇ ਰਹਿਮਤ ਰਸੂਲ ਹੋਵੇਗੀ, ਉਸੇ ਪਾਸੇ ਰਹਿਮਤ ਰਸੂਲ ਹੋਵੇਗੀ। ਕਿਹੜੇ ਪਾਸੇ? ਜਿਹੜੇ ਪਾਸੇ ਫਾਤਿਮਾ ਦੇ ਲਾਲ ਹੋਣਗੇ, ਜਿਹੜੇ ਪਾਸੇ ਫਾਤਿਮਾ ਦੇ ਲਾਲ ਹੋ ਜੀ, ਜਿਹੜੇ ਪਾਸੇ ਫਾਤਿਮਾ ਦੇ ਲਾਲ ਹੋਣਗੇ, ਉਹ ਜਿਹੜੇ ਪਾਸੇ ਫਾਤਿਮਾ ਦੇ ਲਾਲ ਹੋਣ, ਉਜਵਾਲੋ ਜਿਹੜੇ ਪਾਸੇ ਫਾਤਿਮਾ ਦੇ, ਜਿਹੜੇ ਪਾਸੇ ਫਾਤਿਮਾ ਦੇ ਲਾਲ ਹੋਣਗੇ, ਉਹ ਜਿਹੜੇ ਪਾਸੇ ਫਾਤਿਮਾ ਦੇ। ਸੈਯਦ ਕੁਰਸੀ ਤੇ ਬੈਠੇ ਨੇ, ਸੁਣੋ, ਉੱਥੇ ਵੀ ਇੰਨਾ ਹੀ ਕੁਰਸੀ ਤੇ ਹੋਣਾ ਸੀ, ਇਹ ਕੁਰਸੀ ਬਣੀ ਇਹਨਾਂ ਵਾਸਤੇ। ਹਸ਼ਰ ਵਾਲੇ ਦਿਨ ਖੁਦਾ ਕੋ ਨਜ਼ਰ ਤਾਂ ਨਹੀਂ ਆਉਣਾ, ਕਿਉਂ ਲਾਮਾ ਸਾਹਿਬ? ਅੱਲਾ ਮੀਆਂ ਜਿਵੇਂ ਇੱਥੇ ਨਜ਼ਰ ਨਹੀਂ ਆ ਰਿਹਾ, ਉੱਥੇ ਹਸ਼ਰ ਨੂੰ ਵੀ ਨਹੀਂ ਨਜ਼ਰ ਆਉਣਾ, ਉੱਥੇ ਵੀ ਹਜ਼ੂਰ ਹੀ ਨਜ਼ਰ ਆਉਣਾ। ਸਾਨੂੰ ਬਖਸ਼ਵਾਉਣ ਲਈ ਖੁਦਾ ਦੇ ਸਾਹਮਣੇ, ਸਾਨੂੰ ਬਖਸ਼ਵਾਉਣ ਲਈ ਖੁਦਾ ਦੇ ਸਾਹਮਣੇ, ਉਹ ਸਾਨੂੰ ਬਖਸ਼ਵਾਉਣ ਲਈ ਖੁਦਾ ਦੇ ਸਾਹਮਣੇ,
سیداں دے سونے سونے بال ہون گے او سیداں دے سونے سونے بال ہون گے ہم ہی ساڈے آو سانو بخشوان نہیں خدا دے سامنے اور کوئی بھی نہیں جے ہون گے تے سیداں دے سونے سونے بال ہون گے او سیداں دے سونے سونے سانو بخشوان نہیں خدا دے سامنے اور کوئی نہیں ہوئے گا جے کوئی ہوئے گا تے او کون ہوئے گا او سیداں دے سونے سونے بال ہون گے ہمی ساڈے سانو بخشوان لئی خدا دے سامنے سانو بخشوان لئی خدا دے سامنے سانو بخشوان لئی خدا دے سامنے سیداں دے سونے سونے بال ہون گے او سیداں دے سونے ماجد بھائی مکتا ہے اج ملدے آقا دا جمال ویکھ کے اج ملدے آقا دا ایک میں گل دسنی بھول گیا محشر والی جدوں آئے ہیں کرار ویکھنا جدوں آئے ہیں کرار ویکھنا کی ہوئے گا پیچھے پیچھے گوس تے ابدال ہون گے او پیچھے جدو آئے ہیں کرار ویکھنا پیچھے پیچھے گوس تے ابدال ہون گے او پیچھے پیچھے گوس اجمل دے آقا دا جمال ویکھ کے جے کسے ویکھیا جمال علامہ صاحب تے او کہہ اٹھے ویندے سارے کہہ اٹھے کسے سسیاں قربان تیرے تو سہ خان پنل تیرے بردے سہ یوسف تیری دید دی خاطر ہاتھ بن بن ترلے کر دے سیرا جے چھڈ اپنی ہیرا تیرے نام دا پانی بھر دے سردار او مر کے نہیں مر دے او جڑے عشق تیرے وچ مر دے اجمل دے آقا دا جمال ویکھ کے تھوڑا جا جمال دیکھنا جی میں دیکھ تے نہیں سکتا اللہ تعالی سلامت رکھے کہ کملی والے دا جدو ظہور ہویا علامہ صاحب کملی والے دا جدو ظہور ہویا استقبال دے لئی مہتاب نکلے کملی والے دا جدو ظہور ہویا استقبال دے لئی مہتاب نکلے او گردن خم ہو گئی تاجاں والیاں دی او گردن خم ہو گئی آ تاجاں والیاں دی کدوں تاج پہن کے جدوں جناب نکلے گردن خم ہو گئی تاجاں والیاں دی تاج پہن کے جدوں جناب نکلے او دا عشق دی مستی وچ گم ہو کے حبشی حبش دے مثل گلاب نکلے اے سردار سرداریاں او دیاں نے او دا حکم ہوئے آفتاب نکلے اجمل دے آقا دا جمال ویکھ کے حیرتاں چ ڈبے مہ جمال ہون گے ہمیں ساڈے